In today's world, time and people both don't wait for you. You don't realize when the cakewalk becomes the rat race. Either you go along or you go down. किधरों आ रहे हो? बस पार्क गई सी वॉक ਕਰਨ ਅੰਦਰ ਜਾ ਹੋਮਵਰਕ ਕਰ। ਵੇਖ ਉਹ ਇਹਨਾਂ ਸਮਝਦਾਰ ਤੇ ਹੈ ਨਹੀਂ। ਉਹਨੂੰ ਨਹੀਂ ਪਤਾ ਲੱਗਦਾ ਕਿਸ ਦੇ ਸਾਹਮਣੇ ਕਿਹੋ ਜਿਹਾ ਬੋਲਣਾ ਹੈ ਤੇ ਕਿਹੜੀ ਗੱਲ ਕਰਨੀ ਹੈ। ਤੇਰੇ ਪਾਪਾ ਤੇ ਮੈਂ ਇਹਨੂੰ ਸਮਝਾ ਕੇ ਥੱਕ ਗਿਆ ਪਰ ਉਹਨੂੰ ਸਮਝ ਹੀ ਨਹੀਂ ਆਂਦੀ। ਤੂੰ ਉਹਨੂੰ ਸਮਝਾਉਂਦੀ ਕਿਉਂ ਨਹੀਂ? ਬੋਲਦੀ ਕਿਉਂ ਨਹੀਂ ਪੜਨ ਵਾਸਤੇ? ਉਹਦੀ ਟਿਊਸ਼ਨ ਮੈਮ ਦਾ ਫੋਨ ਆਇਆ ਸੀ, ਕਹਿੰਦੀ ਹੈ ਕਿ ਮੈਨੂੰ ਪਤਾ ਹੈ 3 ਦਿਨਾਂ ਤੋਂ ਟਿਊਸ਼ਨ ਨਹੀਂ ਗਿਆ ਹੈ ਪਰ ਕੱਲ ਚਲਾ ਜਾਏਗਾ, ਮੈਨੂੰ ਪ੍ਰੋਮਿਸ ਕੀਤਾ ਹੈ ਤੇ ਮੈਂ ਵੀ ਹਰ ਵੇਲੇ ਉਸਨੂੰ ਕਹਿੰਦੀ ਰਹਾਂਗੀ ਪੜੋ ਤਾਂ ਮੇਰੀ ਵੀ ਸੁਣਨੀ ਬੰਦ ਕਰ ਦੇਗਾ। ਐਟਲੀਸਟ ਹਲੇ ਮੈਨੂੰ ਪਤਾ ਤੇ ਹੈ ਕਿ ਕੀ ਸ਼ਰਾਰਤਾਂ ਕਰਕੇ ਆਂਦਾ ਹੈ, ਕੀ ਪੁਆੜਾ ਪਾ ਕੇ ਆਂਦਾ ਹੈ। ਮੁਸ਼ਕਿਲ ਤਾਂ ਆਏਗੀ ਜਦੋਂ ਸਾਡੇ ਵਿੱਚੋਂ ਕਿਸੇ ਨੂੰ ਵੀ ਪਤਾ ਨਹੀਂ ਹੋਏਗਾ ਕਿ ਇਹ ਕੀ ਕਰਦਾ ਹੈ। ਪਤਾ ਨਹੀਂ ਤੁਸੀਂ ਭੈਣ ਭਰਾ ਕੀ ਖਿਚੜੀ ਪਕਾਉਂਦੇ ਰਹਿੰਦੇ ਹੋ, ਸਾਡੀ ਤੇ ਕੁਝ ਨਹੀਂ ਸੁਣਦਾ। ਤੇਰੀ ਗੱਲ ਉਹ ਸੁਣਦਾ ਹੈ, ਮੰਨਦਾ ਹੈ। ਤੂੰ ਉਹਨੂੰ ਸਮਝਾਇਆ ਕਰ, ਕਿਧਰੇ ਕੋਈ ਚੰਨ ਨਾ ਝਾੜ ਕੇ ਆ ਜਾਏ। ਇਸ ਦੀ ਸ਼ਰਾਰਤਾਂ ਨੂੰ ਵੇਖ ਕੇ ਸਾਹਿਬ ਕੀ ਸਿੱਖੇਗਾ? ਉਹ ਮਾਤਾ ਜੀ ਚਿੰਤਾ ਨਾ ਕਰੋ, ਤੁਸੀਂ ਆਪਣੇ ਕਰੇਲੇ ਕੱਟੋ। Stepping outside your daily timetable. Whenever you witness an out of the routine act, you are bound to be amazed or enraged. So the safest bet is to set the alarm and follow the daily routine. But with some people, this ain't the case. दीदी नींद नहीं आ रही। क्यों? डर लग रहा है। सब नाल पंगे लेंदा रहंदा है ਤਾਂ ਨਹੀਂ ਲੱਗਦਾ ਡਰ? इत्थे सो जाओ। ਇੰਜ ਤੇ ਹਮੇਸ਼ਾ ਡਰੇਗਾ। ਜਾ ਆਪਣੇ ਕਮਰੇ ਜਾ ਕੇ ਸੋ। कोई बाहरों आ गया ਤਾਂ ਤੂੰ ਉਸਨੂੰ ਮਾਰ ਦੇ, ਤੂੰ ਤਾਂ ਬਹਾਦਰ ਬੱਚਾ ਹੈ ਨਾ। वो ताकतवर होया था ते एक तो वधा गया था। ਆਪਣਾ ਹੱਥ ਵੇਖਾ, ਇਹ ਜਿਹੜਾ ਕੜਾ ਪਾਇਆ ਹੋਇਆ ਨਾ ਤੂੰ, ਇਹ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜੇ ਤੁਸੀਂ ਇਹਨੂੰ ਪਾਓਗੇ, ਮੈਨੂੰ ਯਾਦ ਰੱਖੋਗੇ ਤਾਂ ਮੈਂ ਹਰ ਵੇਲੇ ਤੁਹਾਡੇ ਨਾਲ ਰਹਾਂਗਾ। ਤੇ ਜਦੋਂ ਉਹ ਤੇਰੇ ਨਾਲ ਹੋ, ਭਾਵੇਂ ਕੋਈ ਕਿੰਨਾ ਵੀ ਤਾਕਤਵਰ ਕਿਉਂ ਨਾ ਹੋਵੇ, तेरा कोई कुछ नहीं बिगाड़ सकता। मैं स्ट्रॉन्ग हो जाऊंगा ते मेरे मसल्स भी बन जाएंगे। उस तो भी बात तेरे अंदर हिम्मत आ जाएगी ते जे तेरे अंदर हिम्मत होवेगी ਤਾਂ ਭਾਵੇਂ ਤੇਰੇ ਨਾਲ ਕੋਈ ਹੋਵੇ ਨਾ ਹੋਵੇ ਤੂੰ ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਨਹੀਂ ਕਰੇਗਾ। ਆਪਣੀ ਗਲਤੀ ਛੱਡ, ਤੇਰੀ ਅੱਖਾਂ ਦੇ ਸਾਹਮਣੇ ਕੁਝ ਵੀ ਗਲਤ ਹੋ ਰਿਹਾ ਹੋਵੇ ਤੂੰ ਇੱਕ ਵਾਰੀ ਵੀ ਨਹੀਂ ਸੋਚੇਗਾ, ਸਿੱਧਾ ਜਾ ਕੇ ਉਹਨੂੰ ਰੋਕੇਗਾ। ਬਾਬਾ ਜੀ ਤਾਂ ਹਰ ਵੇਲੇ ਤੇਰੇ ਨਾਲ ਹੀ ਨੇ। हर वेले अद्धी राती भी? ਉਹ ਤਾਂ ਹਰ ਵੇਲੇ ਤੇਰੇ ਨਾਲ ਹੀ ਨੇ, ਪਰ ਉਸ ਦੇ ਵਾਸਤੇ ਤੈਨੂੰ ਗੁੱਡ ਬॉय ਬਣਨਾ ਪਏਗਾ। ਜੇ ਪੂਰਾ ਦਿਨ ਕੋਈ ਝੂਠ ਨਾ ਬੋਲਿਆ ਹੋਵੇ, ਕਿਸੇ ਨੂੰ ਤੰਗ ਨਾ ਕੀਤਾ ਹੋਵੇ, ਮੰਮੀ ਦਾ ਹਰ ਕਹਿਣਾ ਮੰਨਿਆ ਹੋਵੇ, ਤਾਂ ਗੁਰੂ ਸਾਹਿਬ ਤੇਰੇ ਸਿਰਾਣੇ ਥੱਲੇ ਇੱਕ ਚਾਕਲੇਟ ਰੱਖ ਕੇ ਜਾਣਗੇ। केड़ी वाली? ਉਹ ਤੂੰ ਖੁਦ ਹੀ ਵੇਖ ਲੈ। ਤੇ ਜੇ ਤੂੰ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਆ ਕੇ ਕਿਸ ਦੀ ਮਦਦ ਕਰੇਗਾ ਤਾਂ 2 ਚਾਕਲੇਟਸ। ਉਹਨਾਂ ਨੂੰ ਕਿੱਚ ਪਤਾ ਲੱਗੇਗਾ ਕਿ ਮੈਂ ਕੀ ਕੀਤਾ? ਉਹ ਤਾਂ ਹਰ ਵੇਲੇ ਵੇਖਦੇ ਹੀ ਨੇ, ਪਰ ਤੂੰ ਫਿਰ ਵੀ ਕੰਮ ਕਰੀ। ਸੌਣ ਤੋਂ ਪਹਿਲਾਂ ਸਾਹਿਬ ਦੇ ਬੋਰਡ ਤੇ ਉਹ ਸਾਰੇ ਚੰਗੇ ਕੰਮ ਲਿਖ ਦੇ ਜਿਹੜੇ ਤੂੰ ਉਸ ਦਿਨ ਕੀਤੇ ਹੋਣ। बस इन्ना करन नाल वो मैनू रोज चॉकलेट देंगे। हाँ, ਹੁਣ ਤੂੰ ਜਾ ਕੇ ਸੋ ਤੇ ਮੈਨੂੰ ਵੀ ਸੌਣ ਦੇ। ਕੱਲ ਸਕੂਲ ਨਹੀਂ ਜਾਣਾ ਤੂੰ? ਤੇ ਇਹ ਗੱਲ ਸੁਣ, ਡਰ ਲੱਗੇਗਾ ਤਾਂ ਕੜੇ ਨੂੰ ਵੇਖ ਕੇ ਗੁਰੂ ਸਾਹਿਬ ਨੂੰ ਯਾਦ ਕਰੀ, ਡਰ ਛੂਮੰਤਰ ਹੋ ਜਾਏਗਾ। ठीक है दीदी, गुड नाइट। गुड नाइट।
सिर्फ चॉकलेट मिली। वो तो रोज मिलती है ना। पर मैं तो कुछ किता ही नहीं सी ते बोर्ड भी खाली छड़ा सी। ਤਾਂ ਉਸ ਬਾਰੇ ਤੂੰ ਗੁਰੂ ਸਾਹਿਬ ਨੂੰ ਝੂਠ ਵੀ ਤੇ ਨਹੀਂ ਬੋਲਿਆ ਨਾ। Your brother? Yeah. I've seen so many cases of Eve teasing, but I've never seen anyone interfere. And today, when I finally came across someone who stood up, it was a 10-year-old. अगर हर भाई ऐसा होता तो किसी की बहन को घर से बाहर निकलते हुए डर ना लगता. But why do we feel the need for males to protect us? Why can't we take a stand for ourselves? तुम मुझे डरपोक समझोगी, पर Go on. तुम्हारा तो पता नहीं, पर हर लड़की को बड़े होते होते इतना रियलाइज तो हो ही जाता है कि चुप रहने में ही उसकी भलाई है. वो अगर कुछ बोल भी ले तो उस पर एसिड अटैक हो जाता है. और पड़ोस वालों ने तो सिर्फ तुम्हारे कैरेक्टर और कपड़ों पे ही क्वेश्चन करना है. अटेंशन मिलती है पर हेल्प नहीं. तुम्हें लगता है आज तुम्हें हेल्प नहीं मिली? डेफिनेटली मिली, एंड आई एम सो थैंकफुल फॉर दैट. पर आई वाज जस्ट लकी दैट योर ब्रदर वाज देयर. He just raised his voice. वो तो तुम भी कर सकती थी. आई नो, बट इंडिया में 20 साल किसी भी लड़की की हिम्मत खत्म करने के लिए बहुत है. 20 years. They are also more than enough for you to start raising your voice. You think my brother was born with courage? चलते फिरते लोगों को तंग करता था, उन्हें परेशान करता था. I just introduced him to another side of his, and look at him now. उसे तो ये भी नहीं पता कि तुम्हारी हेल्प करके उसने आज कितनी हिम्मत दिखाई है. He'd just be looking forward to those chocolates. चॉकलेट्स? मतलब? कहाँ से शुरू करूँ? We all want to stand in the shade of a tree, but very few people would plant one themselves. In the land I live in,
pretending ignorance may be a habit for the majority of the spectators. When the whole population is busy doing nothing about everything, one man with courage makes a majority. Now, how to be that one? Where to find that courage? पर जब उसे ये पता लगेगा कि सराहने के नीचे वो चॉकलेट, इट वॉज ऑल यू, तब क्या? ये सब खत्म? आई डोंट नो, बट आई होप जब तक उसे पता लगे उससे इन वैल्यूज की आदत पड़ जाए। इट्स वियर्ड दो, आजकल लड़कियां कितना फ्रीली रह पाती अगर लोग इस तरह हेल्प करते। यही लोग प्रोटेस्ट मार्च करते हैं, फेसबुक पे स्टेटस डालते हैं, पर जब एक्चुअली में उनके सामने कुछ होता है तब इंटरफेयर नहीं करते। बहुत केसेस देखे होंगे ना इन टीजिंग के। तुमने कितनों में इंटरफेयर किया?